इन हमारा सेगमेंट है मेल मुलाकात और आज हमारे साथ मौजूद है गुरु और उनकी पिंकी। सतरंगियां बाहर आईया उड़ दिया इंज मुठे आराया आंदी जिवे हंसां दी डार ते फुल्लां दी बारिश गुरु आंदी जिवे हंसां दी डार। ए तुहाडे लई गाया मैं, तुसी बिल्कुल अफसोस ज्यादा मुंह बना के बह गए। मेरा बस चले ना, मैं एक लम्हा भी ना यहाँ बैठू। होस्ट ये है, मैं ये, जो कुछ हो रहा है इसकी मिली भगत से। मैं यही कहनी है, एक बार तो बस चल जावे सही बस मेरे ते। आए पिंकी अकल हाथ मार, तू ते लै नहीं मारन लग पे। अम्मी खुदा दा ना ही आवाज से ठीक कर ले, लगदा ठंडा सालन खादा तू। आपको पता है मैंने सुना है कि ख्वाजा सराओं का मुकाबला हुसन भी होता है। हाँ जी, अम्मी गए से मुकाबला हुसन च, सारे उन्हें नाम होया, इन्हें जुर्माना होया। कोई भी प्यार नाल सन नहीं वेखदा, बैठे ने आराम नाल। एक ही गल हुई पहला, जिन्हों कह समझ आ गई मैं, तू चुप रहा कर, मैं तेरी वखी च लत मार देनी। मैं चपेड़ मारनी, मैं तेरे मुंह दे उते चपेड़ मारनी। बदतमीजी ने सरो, शादी का टाइम तो 10 बजे खत्म हो जाता है, तुम लोगों की आमदन पे कोई असर नहीं पड़ा। सानू तो उस तो बाद भी बिठा के रखते ने। ते और की नी पिंकी जी, अम्मी नी यदि शक्ल वेख के तेनू काड़े दा चौधरी नहीं याद आया। हाए ओही चौधरी ओही अम्मी जी, मैं क्यों वेख रही उन्होंने इस तरह। सुना दरा वाकया, एक चौधरी दा फंक्शन करन गया सी काड़े, सेम तुहाडे वर्गा सी, इन्नी सोहनी अख सी उहदी, सुभान अल्लाह। अच्छा फजूल बातें ना करो और बात सुनाओ। उत्थे असीं गए सी, हालांकि इन्ना लम्मा सफर सी, अगू सफर जिन्ना भी सी ना सारा कच्चे दा सफर सी। असीं कहा सी अगू किवें जाना है, कहिंदे तुसीं मिंट च पहुंचोगे। ਸਾਨੂੰ ਮਾਵਾਂ ਧੀਆਂ ਅੱਗੇ ਲਾਇਆ, ਪਿੱਛੇ ਸਾਡੇ ਕੁੱਤੇ ਲਾ ਤੇ। 15 ਮਿੰਟ ਅਸੀਂ ਫੰਕਸ਼ਨ ਵਾਲੀ ਜਗ੍ਹਾ 'ਤੇ ਪਹੁੰਚ ਗਏ, ਦੋਵੇਂ ਮਾਵਾਂ ਧੀਆਂ। ਨਹੀਂ ਮੈਂ ਮੇਰੇ ਕੋਲੋਂ ਤਾਂ ਟੁਰਿਆ ਨਹੀਂ ਸੀ ਜਾਣ ਰਿਹਾ। ਅੰਮੀ ਨੂੰ ਮੌਚ ਆ ਗਈ ਸੀ, ਫਿਰ ਕੁੱਤੇ 'ਤੇ ਬਹਿ ਕੇ ਪਹੁੰਚੀ। ਲੇਕਿਨ ਫੰਕਸ਼ਨ ਵਾਲੀ ਜਗ੍ਹਾ 'ਤੇ ਅੰਮੀ ਕੀ ਮਜ਼ੇ ਆਏ ਨੇ। ਚੌਧਰੀ ਕੋਈ ਇੰਨੇ ਦਿਲ ਦਾ ਖੁੱਲ੍ਹਾ ਬੰਦਾ ਸੀ, ਯਕੀਨ ਜਾਣੋ। ਲੇਕਿਨ ਵੇਲ ਇੱਕ ਨਹੀਂ ਹੋਈ। ਕਿਉਂ? ਸਾਰਿਆਂ ਨੇ ਠੀਪੇ ਰੱਖੇ ਸਨ, ਸਾਨੂੰ ਠੀਪੇ ਮਾਰੇ, ਮੈਨੂੰ ਇੰਝ ਲੱਗਿਆ ਸਾਡੇ 'ਤੇ ਫਾਇਰਿੰਗ ਹੋ ਗਈ। ठीपे क्या होता है? ठीपे कॉइन्स नहीं होते, 5-5, 10-10 रुपए के। अच्छा तो लोग किस नाम से छेड़ते हैं आपको सड़कों पे जाते हुए? मैंने तो सारे पिंकी पिंकी कहते ने, लेकिन मेरी अम्मी ने सारे कहते ने सोने हो सोने हो। वो कैसे? अम्मी अन्या दे मल्ले च रहंदी है। मार भी जा अम्मी, मेरा ने तो बदतमीजी नगरी ने बदतमीजी गाले दी नाले की उस मार नहीं तेरे मैं तो दस चपेट मारा करो कह के ऐसे में ना उठे बदतमीजी ना होवे बस कमाल भी करनी है। एक मिनट ठहर जा, साडी अपनी लड़ाई तू साडे मामा दी गल आपस में साडी गल की आपस में ते और के सी जो कितों आ गई चुप जी। ਤੁਹਾਡਾ ਰੂਪ ਝਾੜਨਾ ਤੇ ਬਹੁਤ ਚੰਗਾ ਲੱਗਾ ਮੈਨੂੰ, ਜਦੋਂ ਮਰਜ਼ੀ ਝਾੜੋ, ਮੈਨੂੰ ਝਾੜ ਹੀ ਦਿਓ ਬਸ, ਇੱਕ ਡਾਂਗ ਫੜ ਕੇ ਨਾ ਮੈਨੂੰ ਝਾੜ ਦਿਓ, ਅੰਮੀ ਨੂੰ ਭਾਵੇਂ ਗੋਲੀ ਮਾਰ ਦਿਓ ਮਰੇ ਤੂੰ। ਅੱਛਾ ਆਪਕੋ ਪਤਾ ਹਮ ਸਾਇਆ ਮਮਾਲਿਕ ਪੇ ਖਵਾਜਾ ਸਰਾ ਸਿਆਸਤ ਮੇ ਵੀ ਆ ਗਏ। ਅੰਮੀ ਇਹ ਖਵਾਜਾ ਖਵਾਜਾ ਖੁਸਰੇ ਨੂੰ ਕਹਿੰਦੇ ਨੇ ਜੀ, ਮੈਂ ਇੰਡੀਆ ਕੀ ਬਾਤ ਕਰ ਰਹੀ ਥੀ, ਖਵਾਜਾ ਸਰਾ ਹੀ ਉੱਤੇ। एक दिन साढ़े घर ना खाता आ गया जंगल चू। अच्छा। अम्मी समझा खबर बादशाह ने बुलाया, असि तो मावा दी टुर गई उत्ते, तो अगू मरना बांदर बैठा सी, कहिंदा जी मैं खत भेजे है, 15-20 बांदर कट्ठे होए, कहिंदे शुरू करो। अम्मी तो मेरे पिछे हो गई, 2 बांदर अम्मी तो मोढ़े ते बह गए। अम्मी मेरी कट ते बांदरां दी अम्मी बहुत ही लगी। जिस तरह बांदरां ने अम्मी नाल लाड़ प्यार किया, मैनूं तां लगदा जिवें मेरे भरा सन। उत्थे इक बुढ़ा जिहा बांदर सी, अम्मी नूं अखां मारे। क्या था? ਬੁੱਢਾ ਜਿਹਾ ਬਾਂਦਰ ਸੀ। ਅੰਮੀ ਨੂੰ ਅੱਖਾਂ ਮਾਰੇ, ਅੰਮੀ ਅੱਗੇ ਮੈਂ ਕਿਧਰੇ ਵੇਖਿਆ ਇਹਨੂੰ, ਇਸ਼ਾਰੇ ਕਰੇ ਕਹਿੰਦਾ ਪਛਾਣਿਆ ਨਹੀਂ। ਅੰਮੀ ਨੇ ਕਿਹਾ ਪਛਾਣ ਤਾਂ ਮਿਲਿਆ, ਉਂਝ ਮੈਂ ਬੋਲਣ ਨਹੀਂ ਡਈ ਇੱਥੇ। ਵਿਚਲੀਆਂ ਗੱਲਾਂ ਨਾ ਦੱਸਿਆ ਕਰ। ਨਹੀਂ ਇਸ ਫੰਕਸ਼ਨ ਦੇ ਕੋਈ ਵੇਲੇ ਸ਼ੇਲੇ ਵੀ ਹੋਈ? ਨਹੀਂ, ਸਿਰਫ ਫਰੂਟ ਹੋਇਆ ਸੀ, ਪਤਾ ਨਹੀਂ ਮਰਨੇ ਕੂਲਾਂ ਤੋਂ ਆਏ ਸਨ। ਕੋਈ ਸੇਬ ਸੁੱਟ ਰਿਹਾ, ਕੋਈ ਅਨਾਰ ਸੁੱਟ ਰਿਹਾ, ਕੋਈ ਅਮਰੂਦ ਸੁੱਟ ਰਿਹਾ। ਯਾਦ ਇੱਕ ਬਾਂਦਰ ਨੇ ਹਦਵਾਣਾ ਕੱਢ ਮਾਰਿਆ ਸੀ, ਡਾਈ ਮਾਰ ਕੇ ਕੈਸ਼ ਕੀਤਾ ਸੀ ਮੂੰਹ ਨਾਲ। ਮਰਨ ਜੋਗੀ ਤੂੰ ਵੀ, ਕਿਸੇ ਗੱਡੀ ਥੱਲੇ ਆ। ਤਮੀਜ਼ ਨਾਲ ਗੱਲ ਕਰ, ਮੇਰਾ ਬੰਦਾ ਦੱਸਦਾ। ਤਮੀਜ਼ ਨਾਲ ਗੱਲ ਕਰ, ਚੱਲ ਚੱਲ ਨਹੀਂ ਵਿੱਚ ਅੰਮੀ। ਅਜੀਬ ਜੀ ਗੱਲ ਕਰ ਤੇ ਨਹੀਂ। ਅਰੇ ਆ ਚੁੱਪ ਕਰੇ, ਤੇਰੀ ਗੱਲ ਚੁੱਪ ਕਰਕੇ ਬੈ, ਸਾਡਾ ਆਪ ਦਾ ਬਸ ਰਹਿ ਰਿਹਾ। ਹਾਂ ਚੁੱਪ ਬਈ, ਅਗਲੀ ਦਫਾ ਆਪ ਕੋ ਨਹੀਂ ਬੁਲਾਣਾ। ਤੁਸੀਂ ਨਾ ਬੁਲਾਣਾ, ਉਹ ਆਪ ਬੁਲਾ ਲੈਣਗੇ। ਤੁਹਾਡੀ ਗੱਲ ਕੀਤੀ ਉਹਨੇ ਸੈੱਟ ਕਰ ਲਿਆ। अच्छा पिछली दफा उन्होंने हमें बताया था, उन्होंने एक फिल्म में काम किया, आपने भी कोई काम किया किसी? अम्मी ने झूठ बोल दी, सिर्फ करांच काम किया। फिल्म में जमीन कौन रखता है? हमें तो इन्होंने बताया था हॉलीवुड फिल्म में काम किया। इन्हें हॉलीवुड नहीं किया, हॉली हॉलीवुड काम करती है।
ਮਰ ਜਾਣੀ ਤੂੰ ਤੇ ਉਹ ਜੰਮੀ ਵੀ ਨਹੀਂ ਅਮੀ ਤਮੀਲ ਨਾ ਰਹਿ ਕੇ ਬਿਲਕੁਲ ਮੈਂ ਤੈਨੂੰ 100 ਵਾਰੀ ਸਮਝਾ ਉਹ ਬਾਤ ਸੁਣੋ ਅਮੀ ਮੈਨੂੰ ਇਹਨਾਂ ਦਾ ਡਰ ਨਾ ਹੋਵੇ ਨਾ ਮੈਂ ਮੁੱਕ ਮਾਰ ਕੇ ਨਾ ਤੇਰਾ ਚਬਾੜਾ ਭੰਨ ਦੇ ਮੈਂ ਕਿਹਾ ਸ਼ਾਮ ਨੂੰ ਕੀ ਕਰਦੇ ਹੋ ਦੱਸਦੇ ਹੋ ਇਸਕੇ ਸਾਥ ਬਾਤ ਆਪਣਾ ਬਣਾ ਕੇ ਦਿਲ ਲਾ ਕੇ ਛੱਡ ਜਾਈ ਨਾ ਮੇਰੇ ਹਾਣੀਆਂ ਆਪਣਾ ਬਣਾ ਕੇ ਅੱਛਾ ਬੇਹੰਗਮ ਵੀ ਹੈ ਬੇਸੁਰੀ ਵੀ ਹੈ ਸਾਡੇ 'ਚ ਸੁਰ ਲੈ ਦਾ ਕੰਮ ਹੀ ਨਹੀਂ ਹੈਗਾ ਐਕਸਪ੍ਰੈਸ਼ਨ 'ਤੇ ਚੈੱਕ ਕਰ ਉਹਦੇ ਸਿਰੇ ਵੀ ਚਾਰਲਸ ਡਿਕਨ ਦੀ ਭਤੀਜੀ ਨਹੀਂ ਲੱਗਦੀ ਚਾਰਲਸ ਡਿਕਨ ਦਾ ਪਤਾ ਹੈ ਕੌਣ ਹੈ ਅਮੀ ਕੋਲ ਬਸ਼ੀਰ ਦਾ ਪੁੱਛ ਲਓ ਨਜ਼ੀਰ ਦਾ ਪੁੱਛ ਲਓ ਤੁਸੀਂ ਬੋਲੋ ਤੁਸੀਂ ਸਿਰਫ ਦੁਬਕੇ ਮਾਰਨ ਦੀ ਤਨਖਾਹ ਲੈਂਦੇ ਹੋ ਇਹਦੇ ਹਾਸੇ 'ਤੇ ਨਾ ਜਾਈ ਅੰਦਰੋਂ ਬੜਾ ਕਾਲਾ ਹੀ ਦਿਲ ਮੈਂ ਤੁਝੇ ਬਿਠਾ ਕੇ ਲਗਾ ਲਗਾ ਕਰ ਲੂੰਗੀ ਮੈਂ ਬੰਦ ਆਂਖੇ ਪੂਜਾ ਕਰੂੰਗੀ ਤੇਰੀ ਚੁੱਕੇ ਰੱਖ ਨਾ ਕਰੋ ਹਾਏ ਦਬਕੇ ਮਾਰੀ ਜਾਣਾ ਹੈ ਜੇ ਵਿੱਚੋਂ 1000 ਰੁਪਈਆ ਕੱਢ ਕੇ ਮਾਰ ਹਾਂ ਸਾਨੂੰ ਅੱਛਾ ਇਹ ਬਤਾਏ ਕਭੀ ਕਿਸੇ ਸਿਆਸਤਦਾਨ ਕੇ ਫੰਕਸ਼ਨ ਮੇ ਗਈ ਹੈ ਬੇਸ਼ੁਮਾਰ ਸਿਆਸਤਦਾਨਾਂ ਦੇ ਘਰ ਅਸੀਂ ਗਏ ਅਮੀ ਯਾਦ ਪਿਛਲੀ ਵਾਰੀ ਜਮਸ਼ੇਦ ਦਸਤੀ ਵੱਲ ਗਿਆ ਸੀ ਅਸੀਂ ਵੱਡਾ ਜਮਸ਼ੇਦ ਦਸਤੀ ਵੇਖੋ ਉਹ ਤੇਰੇ ਨੇ ਵੇਲ ਤੇ ਦਿੱਤੀ ਨਹੀਂ ਤਾਂ ਫਿਰ ਕਿਆ ਦਿਆ ਬੋਰੀ ਭਰ ਕੇ ਬੋਤਲਾਂ ਦੀ ਫੜਾ ਦਿੱਤੀ ਇਹ ਮੇਰਾ ਖਿਆਲ ਹੈ MNA ਬਾਅਦ 'ਚ ਬਣਿਆ ਪਹਿਲੇ ਕਬਾੜੀਆ ਸੀ ਤੁਮ ਤਾਂ ਵੈਸੇ ਫਜ਼ੂਲ ਹੋ ਔਰ ਇਹ ਬਹੁਤ ਘਟੀਆ ਲੱਗਾ ਮੈਨੂੰ ਮੈਨੂੰ ਤੁਸੀਂ ਫਜ਼ੂਲ ਵੀ ਕਹੋਗੇ ਨਾ ਪਿਆਰੇ ਲੱਗੋਗੇ ਲੇਕਿਨ ਅਮੀ ਦੇ ਬਾਰੇ ਤੁਹਾਡੀ ਰਾਏ ਠੀਕ ਹੈ ਮੈਨੂੰ ਲੱਗਦਾ ਖੁਸਰਾ ਸ਼ਨਾਸ ਹੋ ਤੁਸੀਂ ਯਾਦ ਹੈ ਅਮੀ ਕਹਿਮਲੀ ਸ਼ਾਹ ਦੇ ਫੰਕਸ਼ਨ 'ਤੇ ਗਿਆ ਸੀ ਆਹੋ ਜਿੱਥੇ ਜਾਂਦੇ ਤੂੰ ਭੰਗ ਪੀ ਲਈ ਸੀ ਅਮੀ 15 ਮਿੰਟ ਬਾਅਦ ਟੁੰਨ ਓਏ ਤੁਹਾਨੂੰ ਪਤਾ ਹੀ ਭੰਗ ਦਾ ਨਸ਼ਾ ਕੀ ਹੁੰਦਾ ਹੈ ਨਾਲੇ ਹੱਸੇ ਨਾਲੇ ਟਿਚਕਰਾਂ ਕਰੇ ਕਹਿਮਲੀ ਸ਼ਾਹ ਨੂੰ ਕਹਿੰਦੀ ਵੇ ਤੇਰੇ ਪਰ ਕਿਨੇ ਘਟੇ ਨ ਕਾਕਾ ਇਹ ਕੈਸੇ ਹੋ ਸਕਦਾ ਅਮੀ ਥੋੜ੍ਹੀ ਅੰਨੀ ਵੀ ਹੈ ਸੋਹਣੀ ਹੈ ਕਾਕੀ ਹੱਸਦੀ ਹੋਰ ਵੀ ਅੱਛੀ ਲੱਗਦੀ ਅਮੀ ਤੂੰ ਕਾਕੀ ਵੇਖ ਮੇਰਾ ਧਿਆਨ ਤੇ ਕਾਕੇ ਹਾਲੇ ਯਾਦ ਹੀ ਅਸੀਂ ਪਿਸ਼ੌਰ ਵੀ ਗਏ ਸਾਂ ਫੰਕਸ਼ਨ ਕਰਨ ਹਾਲਾਂਕਿ ਅਮੀ ਜੀ ਸਾਡਾ ਉੱਥੇ ਜਾਣਾ ਬਣਦਾ ਨਹੀਂ ਸੀ ਹਾਏ ਪਰਵੇਜ਼ ਖੜਕ ਕਿੰਨਾ ਕਮਜ਼ੋਰ ਹੈ ਵਿਚਾਰਾ ਸੁੱਕ ਸੁੱਕ ਕੇ ਤੀਲਾ ਹੀ ਹੋ ਗਿਆ ਅਮੀ ਉਧਰ ਦਵਾਈਆਂ ਲੈ ਕੇ ਗਈ ਸੀ ਪੰਜਾਬ ਮੇ ਕਿਸੀ ਸਿਆਸਤਦਾਨ ਕੇ ਹਾਂ ਗਈ ਹੋ ਜਾਂ ਨਹੀਂ ਚੌਰੀ ਸ਼ੁਜਾਤ ਦੇ ਘਰ ਗਿਆ ਹੈ ਫਿਰ ਅਮੀ ਨੂੰ ਵੇਖ ਕੇ ਕਹਿੰਦਾ ਇਹ ਫਰਜ਼ਾਨਾ ਰਾਜਾ ਕਿੱਥੋਂ ਆ ਗਈ ਹੈ ਨਾਜ਼ਰੀਨ ਯਾਨੀ ਕਿ ਇੱਕ ਬ੍ਰੇਕ ਹਮਾਰੇ ਸਾਥ ਰਹੀਏ ਸਾਦੀ ਕਹਤੇ ਹੈ ਕਿ ਜੋ ਸ਼ਖਸ ਬਚਪਨ ਮੇ ਤਮੀਜ਼ ਨਹੀਂ ਸਿੱਖਤਾ ਵੋ ਸਾਰੀ ਉਮਰ ਨਹੀਂ ਸਿੱਖਤਾ ਇਹ ਸ਼ੇਖ ਸਾਹਿਬ 24 ਘੰਟੇ ਤੁਹਾਡੇ ਕੋਲ ਬਹਿ ਕੇ ਮੇਰੀ ਚੁਗਲੀਆਂ ਕਰਦੇ ਰਹਿੰਦੇ ਨੇ ਸ਼ੇਖ ਸਾਹਿਬ ਉਹ ਸ਼ੇਖ ਸਾਹਿਬ ਕਿਆ ਤੁਹਾਰੇ ਹਮਸਾਏ ਨਹੀਂ ਇਹ ਰੋਜ਼ਾਨਾ ਕੋਈ ਨਾ ਸ਼ੇਖ ਇੱਕ ਤਾਂ ਬੜਾ ਮਸਲਾ ਮੈਂ ਕੋਈ ਗੱਲ ਕਰਦਾ ਹੈ ਬਾਈ ਕਰਫਿਊ ਲਾ ਦਿੰਦਾ ਚੰਗੀ ਭਲੀ ਜ਼ਾਤ ਹੈ ਸ਼ੇਖ ਬੰਦਾ ਕਿਸੇ ਨੂੰ ਕਹਿੰਦਾ ਚੰਗਾ ਲੱਗੇਗਾ ਸ਼ੇਖ ਸਾਹਿਬ ਕੀ ਗੱਲ ਹੈ ਤੈਨੂੰ ਕੀ ਮਸਲਾ ਤੇਰਾ ਐਡਾ ਗੁੰਮ ਸੁੰਮ ਕਿਉਂ ਹੈ ਉਹ ਯਾਰ ਮੇਰੇ ਸਾਹਿਬ ਬੜੀ ਜ਼ਿਆਦਤੀ ਹੋਈ ਹੈ ਕਿੰਨੇ ਆਦਮੀ ਥੇ ਵੋ ਵਾਲੀ ਜ਼ਿਆਦਤੀ ਨਹੀਂ ਹੋਈ ਅਭੀ ਮਾਰ ਖਾ ਕੇ ਆਏ ਗਈ ਸੇ ਉਹ ਯਾਰ ਏਜੰਟ ਨੇ ਮੇਰਾ ਪਾਸਪੋਰਟ ਵਾਪਸ ਕਰ ਦਿਆ ਕਿਉਂ ਆਪਨੇ ਕਹੀਂ ਜਾਣਾ ਥਾ ਹਾਂ ਇਹ ਬਾਹਰ ਜਾ ਰਹਾ ਥਾ ਤੁਮਨੇ ਕਹਾਂ ਕੇ ਲੀਏ ਅਪਲਾਈ ਕਰ ਰੱਖਾ ਥਾ ਕੋਈ ਦੂਰ ਉਫਤਾਦਾ ਸਾ ਯੂਰਪੀ ਮੁਲਕ ਥਾ ਸਪੇਨ ਤੁਮੇ ਔਰ ਕੋਈ ਮੁਲਕ ਨਹੀਂ ਮਿਲਾ ਸਪੇਨ ਕੇ ਇਲਾਵਾ ਉਹ ਨਹੀਂ ਸਪੇਨ ਬੜਾ ਅੱਛਾ ਮੁਲਕ ਹੈ ਯਾਰ ਬੜਾ ਅੱਛਾ ਹੈ ਹਸਪਾਨੀਓ ਕੇ ਲੀਏ ਤੁਮੇ ਪਤਾ ਹੈ ਕਿ ਬਾਰਸਲੋਨਾ ਮੇ ਕਿਤਨੇ ਪਾਕਿਸਤਾਨੀ ਹੈ ਮੈਨੂੰ ਪਤਾ ਹੈ ਬਹੁਤ ਜ਼ਿਆਦਾ ਹੈ 80,000 ਹੈ ਤੋ ਹਾਂ ਤੋ ਮੈਂ ਵਾਂ ਜਾ ਕੇ ਉਨਕੇ ਬੱਚੋਂ ਕੋ ਟਿਊਸ਼ਨ ਪੜਾਉਂਗਾ ਉਰਦੂ ਪੜਾਉਂਗਾ ਮੈਂ ਬੜੀ ਅੱਛੀ ਉਰਦੂ ਪੜਾਤਾ ਉਹ ਪਹਿਲੇ ਆਪਣੀ ਜ਼ਬਾਨ ਤੇ ਠੀਕ ਕਰ ਲੈ ਉਹਨਾਂ ਦੇ ਬੱਚੇ ਠੀਕ ਕਰਨ ਤੋਂ ਰਹੇ ਹੈ ਬਾਰਸਲੋਨਾ ਮੇ ਕਿਤਨੇ ਪਾਕਿਸਤਾਨੀ ਹੈ ਔਰ ਇਨਕਾ ਬੜੀ ਸ਼ਿੱਦਤ ਸੇ ਇੰਤਜ਼ਾਰ ਹੋ ਰਿਹਾ ਵਹਾਂ ਪੇ ਜੋ ਯਹਾਂ ਨਾ ਲਾਇਕ ਹੈ ਵੋ ਬਾਹਰ ਜਾ ਕੇ ਵੀ ਨਾ ਲਾਇਕ ਨਹੀਂ ਨਹੀਂ ਬਾਹਰ ਜਾ ਕੇ ਮੈਂ ਪੁਲਾ ਦੂੰਗਾ ਕੰਮ ਕਰ ਦੂੰਗਾ ਕੋਈ ਰੈਸਟੋਰੈਂਟ ਖੋਲ ਦੂੰਗਾ ਯਾਰ ਤੋ ਯਹਾਂ ਕਿਉਂ ਨਹੀਂ ਖੋਲ ਲੈਤੇ ਉਹ ਯਾਦ ਯਹਾਂ ਪੇ ਮਾਹੌਲ ਨਹੀਂ ਹੈ ਐਸਾ ਕਿਉਂ ਮਾਹੌਲ ਕਿਉਂ ਨਹੀਂ ਹੈ ਉਹ ਯਾਰ ਤਾਬੀ ਅਬ ਯਹਾਂ ਮੈਂ ਅੱਛਾ ਲਗੂੰਗਾ ਬੁੱਢੇ ਚਾਤੇ ਕੇ ਸਾਥ ਰੋਟੀਆਂ ਲਗਾਤਾ ਹੂਆ ਤੋ ਵਹਾਂ ਸਾਰੇ ਅੰਧੇ ਹੈ 80,000 ਪਾਕਿਸਤਾਨੀਓ ਕੇ ਸਾਹਮਣੇ ਲਗਾਓਗੇ ਉਹ ਲੇਕਿਨ ਵਹਾਂ ਮੁਝੇ ਕੋਈ ਜਾਣਤਾ ਤੋ ਨਹੀਂ ਹੈ ਨਾ ਦੇਖਾ ਕੈਸੀ ਮੈਂਟੈਲਿਟੀ ਹੈ ਕਿ ਵਹਾਂ ਜਾਣਤਾ ਕੋਈ ਨਹੀਂ ਤੋ ਵਹਾਂ ਲਗਾ ਲਓ ਤੋ ਯਹਾਂ ਜਹਾਂ ਜਾਣਤੇ ਹੀ ਵੋ ਹੈ ਕਮੀ ਕਮੀਨ ਮੈਂਟੈਲਿਟੀ ਕਿ ਮੈਂ ਕੰਮ ਕਰੂੰਗਾ ਨਾ ਲੋਕ ਕਹੇਂਗੇ ਕਿ ਯਾਰ ਇਹ ਕੈਸਾ ਪੜ੍ਹਾ ਲਿਖਾ ਆਦਮੀ ਹੈ ਇਹ ਮੈਨੂਅਲ ਲੇਬਰ ਕਰ ਰਿਹਾ ਹੈ ਇਹ ਹੈ ਉਨ ਕੌਮੋ ਕਾ ਹਾਲ
जिन्हें डिग्निटी ऑफ वर्क का एहसास नहीं होता। सर हमारी नौजवान नस्ल का भी यही हाल है, पेट्रोल पंप्स पे यहाँ काम नहीं करेंगे लेकिन बाहर जाके करेंगे। उठे जाके पांडे मांझ लेने, इतने नहीं मांझने। तुम ये बात करते हो, ये वहाँ जाकर अंग्रेजों के कुत्ते ना ला सकते हैं, यहाँ पर रिक्शा टैक्सी नहीं धोएंगे। वो यार पैसे भी तो ज्यादा मिलते हैं ना, सही मजदूरी के पैसे मिलते हैं। तुम्हें 10,000 गुना पैसे भी ज्यादा देना, तुम तब भी काम नहीं करोगे, क्योंकि ये कमी कमीन मेंटेलिटी तुम्हारे दिमाग में रासिक हो चुकी है, ये फिक्स हो चुकी है। अच्छा चलो तुम मुझे बताओ, तुम जो यहाँ बैठ के करते रहते हो, तुम्हें रिक्शा दो ना अच्छा लगेगा। अच्छा रिक्शे के नाम पर उसकी तरफ क्यों देखने लगे?